Ferozepur police suddenly gets active and runs a checking on Cantonment railway station with the help of RPF. Police has gone through each coach and even checked the luggage and baggage of travellers. While asked, SHO Gurinder Bhullar has told the media that it is a part of routine checkup and after implementation of code of conduct, this type of checking will take place in the future also. अजे साडी रूटीन दी चैकिंग आ अगे भी चैकिंग करदे असीं साडे मानयोग SSP साहब भद्र ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਆਉਂਦੀਆਂ ਟ੍ਰੇਨਾਂ ਤੇ ਜਾਂਦੀਆਂ ਉਹਨਾਂ ਦੀ ਅਸੀਂ ਰੂਟੀਨ 'ਚ ਚੈਕਿੰਗ ਵੀ ਕਰ ਰਹੇ ਹਾਂ ਤੇ ਬਾਕੀ ਚੋਣ ਜਾਬਤਾ ਵੀ ਲੱਗਾ ਹੋਇਆ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਲਈ ਅਸੀਂ ਲੋਕਾਂ 'ਚ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਇਹ ਦੱਸ ਰਹੇ ਹਾਂ ਕਿ ਪੁਲਿਸ ਤੁਹਾਡੀ ਹਰ ਵਕਤ ਸੁਰੱਖਿਆ ਲਈ ਤਿਆਰ ਹੈ ਤੇ ਮਾੜੇ ਅਨਸਰਾਂ ਨੂੰ ਸਾਡੀ ਚੇਤਾਵਨੀ ਵੀ ਆ ਵੀ ਕਿਸੇ ਨੂੰ ਮਾੜੇ ਅਨਸਰ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ ਕਿਉਂਕਿ ਅਸੀਂ ਥਾਰੋਲੀ ਲੋਕਾਂ ਦੇ ਬੈਗੇਜ ਵਗੈਰਾ ਜੋ ਵੀ ਆ ਸਮਾਨ ਚੈੱਕ ਕਰਦੇ ਆ ਇਹਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਤੇ ਮਾੜੇ ਅਨਸਰ ਜਿਹੜੇ ਆ ਉਹਨਾਂ ਨੂੰ ਵੀ ਦਵਸ਼ ਹੋ ਜੇ ਬਾਕੀ ਜਿਹੜੀਆਂ ਟ੍ਰੇਨਾਂ ਆ ਰਹੀਆਂ ਹੁਣ ਜਿਵੇਂ ਪੰਜਾਬ ਮੇਲ ਆ ਇਹ ਜਾ ਰਹੀ ਆ ਜਨਤਾ ਆ ਰਹੀ ਹੈ ਉਹਦੇ ਵਿੱਚ ਹੀ ਸਰਪ੍ਰਾਈਜ਼ ਚੈਕਿੰਗ ਚੱਲਦੀ ਰਹਿੰਦੀ ਹੈ ਸਾਡੀ। A report by Ratan Lal from Ferozepur for Bright Punjab Express.